हाँ जी वेलकम जी, आप सब का पंजाबी मीडिया चैनल के उत्ते सब भीर भैनों का बजुर्गों का बहुत बहुत स्वागत है जी। लैके हाजिर अज नवी खबर गल करते हैं। 27 अक्तूबर की देखने जी नवी ताज़ी खबर, तो वीडियो में पूरी जरूर सुनियो एंड तक ताकि तुम सारी इनफॉर्मेशन जी है जी वो पता लग जाए। तो स्टार्ट करते हैं अज नवी खबरों के नाल। सो शुरू करते हैं जी पहला अपडेट, जी सरकार जी नवी दिल्ली की बनी है इन्हों तो शुरू करते हैं। सो भी जिदा कि तुम्हें पता सगा पिछले 2 दिनों तो जी सरकार जी मिलानी सी इन्हों की जी वोटिंग हो रही थी, तो हूँ जी है कैमरे विचों तो सैनेट के विचों भी जी इन्हों जी वोट जी पै चुकी है, तो वो इन्होंने फिदूचा जोड़ा आ मिल गया आ, यानी कि हूँ जी सरकार है जी प्रोपर तरीके जी बन गई है इटली के। तो जे पिछले 2 दिन लंघे है जिन्होंने अपना पूरा जो प्रोग्राम जो है जो जो करना चाह रहे हैं वो पढ़ के सुनाया आ, तो वो बारे इनफॉर्मेशन आप चैनल के उत्ते शेयर की हुई है। तो एक जरा काफ़ी विवादित जोड़ा काम इटली में जो हो रहा है वो ये है भी जी तुम आप कल अपडेट दसी सी चैनल के उत्ते जो दसिया जी कैश की लिमिट जी है जी हूँ 2000 तो लैके 10000 तक की जी सरकार कर सोच रही है। हले जी लिमिट आ ये जे 2000 तक जी चलती है सरकार की जी इस वक्त जी इटली में चल रही है, पर अगले साल तो जी लिमिट आ जी दोबारा यह घट के 1000 आ जानी है। उस तो पहला पहला सरकार ने जी एक नवा लेजे लैके आना जिद लिमिट जी 2000 तो 10000 के बच्चे रखी जाएगी। दसिया नहीं है भी कि लिमिट रखनी है, पर ये कोई भी नंबर जो सरकार सिलेक्ट कर सकती है। पर इस तो बाद हूँ जे PD पार्टी तो डेमोक्रेटिको तो मूवमेंट Cinque Stelle जी पार्टी है जी काफ़ी खिलाफ हो चुकी है इस काम के। वो कह रहे हैं भी जी नवी गवर्नमेंट है जी लिमिट बधानी चाह रही कैश की, ये जी गलत फैसला आ, तो असी ये खिलाफ़ है क्योंकि ये जी ब्लैक के जोड़े काम है वो ज़्यादा वधने पहले नालों, तो असी कोशिश की पेमेंट जी डिजिटल की जाए, पर जेकर कैश की लिमिट बढ़ाते हैं तो दोबारा फिर डिजिटल जोड़ा काम साढ़ा पिछे रह जाना, जिदे करके दोनों पार्टी जी इन्हें काफ़ी खिलाफ जी इस वक्त बयान दे रहे हैं। इस तो बाद भी गल करते हैं जी अगली अपडेट की। इटली के जोड़े नवे मिनिस्टर आ जे कि मिनिस्टर वो सलूते आ जे कि पहला से हेल्थ मिनिस्टर इटली के Roberto Speranza, तो तुम्हें नाम याद ही होना उन्होंने। सो तकरीबन जब कोविड फैलिया सगा तो Roberto Speranza मिनिस्टर से, हर रोज़ तकरीबन उन्होंने जी कोई ना कोई अपडेट आँदी सी, तो हूँ वो नहीं रहे मिनिस्टर, उन्होंने जगह हम नवे जे हेल्थ मिनिस्टर बने हैं। इन्हों का नाम हैगा जी Orazio Schillaci, जेडे मिनिस्टर Orazio जे जी हम नवे जे हेल्थ मिनिस्टर आ इटली के, हूँ जिन्ना भी काम है सारा सेंटरी का ये सामभणगे। तो अज इन्होंने जोड़ा जी अपना पहला बयान दता है इस बीमारी को लैके, यी चीज़ इटली में चली रही इनू लैके। वो कह रहे भी इस वक्त जो हालात है इटली में बदल चुके हैं, तो पहला बीमारी होर सी होर लैवल से सी, हूँ साढ़े को वैक्सीनेशन हैगा तो हूँ असं एक होर लैवल पर पहुँच गए हैं। तो इस तो अलावा उन्होंने भी दसाया जी वो कह रहे हैं भी जे हूँ कुछ टाइम बाद जे मिनिस्टर जो Roberto Speranza आ इन्हों वालों जो एक कानून जोड़ा लिया गया सगा मास्क जो ओब्लीगेटरी किए हुए से इन्होंने हॉस्पिटल्स के, वो कुछ दिनों बाद जोड़ा जी जो देख रेख जो है खत्म होने वाला है हूँ। तो उन्होंने बयान आया जी असी जे नवी सरकार इस बारे जी सोच रही है, साढ़े कुछ दिनों का टाइम हैगा हले, तो असं सोच रहे हैं भी पेशेंट्स जो हॉस्पिटल में है उन्होंने सेफ्टी वास्ते जो भी चंगा होगा असं वो फैसला लवेंगे आने वाले समय के। देखने वाला होना है जी अगले आने वाले समय में कि फैसले लेंगे कोविड को देखते हुए। बाकी जो गल करिए Matteo Salvini की, तो वह बार बार जो उन्होंने अभी भी बयान आया वो कह रहे भी असी जी कैश की लिमिट जी 10000 तक लैके जानी है, तो ये वास्ते असं जो पूरी कोशिश कर रहे हैं। तो जेकर यह काम हो जाता है जी क्योंकि सरकार की बनी हुई है तो बहुत जल्द कह रहे भी असी जो काम है कर देना है, तो आने वाले समय में जो इटली जो लिमिट जी है जी 2000 तो वध के 10000 तक जी पहुँच जा सकती है। पर जेकर गल करिए होर कंट्रीज़ की यूरोप के बाकी पास भी वक्रिया वक्रिया जी लिमिटा जो फ्रांस की जेकर गल करिए, तो फ्रांस में जी कैश की लिमिट जी 1000 यूरो की 1000 यूरो की है, तो पुर्तगाल के जी लिमिट जी 15000 यूरो जी चलती है, सॉरी पुर्तगाल नहीं पोलोनिया तो Croatia के जी लिमिट है 15000 यूरो की चलती है, तो फ्रांस के पुर्तगाल 1000 यूरो की लिमिट है, तो इस अलावा बेलजियम में जी लिमिट 3000 यूरो की है, स्पेन के 2500 यूरो की है, तो ग्रीस 1500 यूरो की है, बुलगारिया 5100 यूरो, रोमानिया 2100 यूरो, स्लोवाकिया 5000 यूरो आ, तो रिपब्लिक चेका के जी लिमिट है 14000 यूरो की है। इस तो बाद गल करते हैं अगली अपडेट की, गल करिए लूका जो इलाका पैंदा है जी, इस इलाके घर एक्सप्लोजन हो गया, ये 3 लोग काफ़ी ज़्यादा जख्मी हुए हैं, तो एक बंदे की जी मौत हो गई। इस तो बाद गल करते हैं जी अगली अपडेट की, अगली अपनी खबर आ रही है जी एक ऐसी जी एक औरत है जिनकी तकरीबन उम्र 56 साल की है जी, तो ये जड़े है जी इन्हों उत्ते अज फ्रॉड का जो केस बन गया। ये फ्रॉड का केस किदा बनया, बेसिकली ये पिछले काफ़ी समय तो अपनी एक फेक आइडेंटिटी बना के अपने आप में एक डॉक्टर शो करके दुकाना में जाते थे, उस समान खरीदते थे, जो पैसे से वो कह रहे थे मैं पैसे बाद पे कर दूँगी। इस तो अलावा होटल में जाते होटलों में अपने काफ़ी दिन जोड़े कट के रेंदे, उस तो बाद फिर अपना उतों भज जाते,
ਅਤੇ ਇੱਦਾਂ ਹੀ ਜਿਹੜੇ ਆਜ਼ੂਲੋ ਜਿਹੜਾ ਇਲਾਕਾ ਪੈਂਦਾ ਜੀ, ਇਸ ਹੋਟਲ ਦੇ ਵਿੱਚ ਤਕਰੀਬਨ 10 ਦਿਨ ਇਹਨਾਂ ਨੇ ਰਹੇ ਆ, ਅਤੇ 10 ਦਿਨ ਇਹਨਾਂ ਦਾ ਤਕਰੀਬਨ 600 ਯੂਰੋ ਜਿਹੜਾ ਕਿਰਾਇਆ ਇਹਨਾਂ ਦਾ ਬਣਿਆ। ਅਤੇ ਜਿਸ ਵਕਤ ਐਂਟਰ ਕੀਤੀ ਹੋਟਲ ਦੇ ਵਿੱਚ, ਅਤੇ ਉਹਨਾਂ ਨੇ ਇਹਨਾਂ ਦੇ ਕੋਲੋਂ ਕੋਈ ਜ਼ਿਆਦਾ ਪੁੱਛਗਿੱਛ ਨਹੀਂ ਕੀਤੀ, ਕਿਉਂਕਿ ਇਹਨਾਂ ਨੇ ਸ਼ੋਅ ਕੀਤਾ ਸੀਗਾ ਵੀ ਮੈਂ ਇੱਕ ਡਾਕਟਰ ਹਾਂ ਅਤੇ ਆਪਣੀ ਡਿਗਰੀ ਵਗੈਰਾ ਜਿਹੜੀ ਦਿਖਾਈ। ਅਤੇ ਹੋਟਲ ਵਾਲੇ ਇਸ ਚੀਜ਼ ਨੂੰ ਜਿਹੜੇ ਮੰਨ ਲਏ, ਅਤੇ ਉਹਨਾਂ ਨੇ ਜਿਹੜੀ ਆ ਕਾਫੀ ਇੱਜ਼ਤ ਦੇ ਨਾਲ ਇਹਨਾਂ ਦਾ ਸਵਾਗਤ ਕੀਤਾ ਅਤੇ ਉਹਨੂੰ ਜਿਹੜਾ ਆ ਕਮਰਾ ਦਿੱਤਾ। ਤਕਰੀਬਨ 10 ਦਿਨ ਜਿਹੜੇ ਉੱਥੇ ਰਹੇ ਆ, ਉਸ ਤੋਂ ਬਾਅਦ ਜਦੋਂ ਹੋਟਲ ਵਾਲਿਆਂ ਨੂੰ ਸ਼ੱਕ ਪਈ ਹੈ ਵੀ ਇਹ ਡਾਕਟਰ ਨਹੀਂ ਹੈਗੇ, ਵੀ ਕੁਝ ਹੋਰ ਕੰਮ ਕਰਦੇ ਆ, ਅਤੇ ਉਦਣ ਹੀ ਜਿਹੜੇ ਇਹ ਔਰਤ ਸੀਗੇ ਉੱਥੋਂ ਜਿਹੜੇ ਆ ਭੱਜ ਗਏ। ਅਤੇ ਉਹ ਹਲੇ ਤੱਕ ਵੀ ਜਿਹੜੇ ਪੁਲਿਸ ਵਾਲੇ ਆ ਜਿਸ ਵਕਤ, ਫਿਰ ਹੋਟਲ ਵਾਲਿਆਂ ਨੇ ਪੁਲਿਸ ਦੇ ਕੋਲ ਜਾ ਕੇ ਸ਼ਿਕਾਇਤ ਕੀਤੀ ਇਹ ਵਾਲੀ, ਅਤੇ ਪੁਲਿਸ ਨੇ ਉੱਥੇ ਜਿਹੜੇ ਫਰੋਡ ਦਾ ਕੇਸ ਪਾਇਆ। ਇਸ ਤੋਂ ਇਲਾਵਾ ਹੋਰ ਵੀ ਕਈ ਪਾਸੇ ਜਿਹੜੇ ਇਹ ਠੱਗੀਆਂ ਲਾ ਕੇ ਭੱਜ ਗਏ, ਅਤੇ ਹਲੇ ਵੀ ਨਾਲ ਜਿਹੜੇ ਕੋਈ ਵੀ ਜਿਹੜੀ ਆ ਤਲਾਸ਼ ਪੁਲਿਸ ਕਰ ਰਹੀ ਹੈ, ਪਰ ਹਲੇ ਤੱਕ ਕੋਈ ਪਰੂਫ ਨਹੀਂ ਮਿਲਿਆ ਵੀ ਇਹ ਕਿੱਥੇ ਗਏ ਆ। ਇਸ ਤੋਂ ਬਾਅਦ ਚੱਲਦੇ ਹਾਂ ਜੀ ਅਗਲੀ ਅਪਡੇਟ ਦੇ ਵੱਲ। ਇਟਲੀ ਦੇ ਨਾਲ ਦੁਬਾਰਾ ਫਿਰ ਤੋਂ ਜਿਹੜੀ ਆ ਰਸ਼ੀਆ ਦੇ ਕੋਈ ਜਿਹੜੇ ਤਿੱਖੇ ਬਿਆਨਬਾਜ਼ੀ ਜਿਹੜੀ ਆ ਸਟਾਰਟ ਹੋ ਗਈ ਆ। ਪਿਛਲੇ ਕੁਝ ਦਿਨ ਪਹਿਲਾਂ ਤੁਹਾਨੂੰ ਅਸੀਂ ਖਬਰ ਦੱਸੀ ਸੀ ਚੈਨਲ ਦੇ ਉੱਤੇ, ਜਿਹਦੇ ਵਿੱਚ ਦੱਸਿਆ ਸੀਗਾ ਵੀ ਜਿਹੜੇ ਸਿਲਵੀਓ ਬਰਲੁਸਕੋਨੀ ਸੀ, ਉਹਨਾਂ ਦਾ ਇੱਕ ਆਡੀਓ ਜਿਹੜਾ ਵਾਇਰਲ ਹੋ ਗਿਆ, ਜਿਹਦੇ ਵਿੱਚ ਉਹ ਆਪਣੀ ਦੋਸਤੀ ਦੀ ਜਿਹੜੀ ਗੱਲ ਕਰ ਰਹੇ ਸੀਗੇ ਵਲਾਦੀਮੀਰ ਪੁਤਿਨ ਹੁਣ ਦੇ ਨਾਲ, ਜਿਹੜੀ ਕਿ ਰਸ਼ੀਆ ਦੇ ਪ੍ਰੈਜੀਡੈਂਟ ਆ। ਅਤੇ ਯੂਕਰੇਨ ਨੂੰ ਜਿਹੜੇ ਕਹਿ ਰਹੇ ਸੀਗੇ ਵੀ ਯੂਕਰੇਨ ਦੀ ਇਹ ਗਲਤੀ ਹੈ, ਯੂਕਰੇਨ ਕਰਕੇ ਕਾਫੀ ਲੋਕਾਂ ਦੀ ਜਾਨ ਚਲੀ ਗਈ। ਇਸ ਨੂੰ ਦੇਖਦੇ ਹੋਏ ਮੇਲੋਨੀ ਜਿਹੜੇ ਸੀਗੇ, ਉਹਨਾਂ ਨੇ ਇਸ ਚੀਜ਼ ਦੇ ਕਾਫੀ ਨਾਰਾਜ਼ਗੀ ਜਿੱਤਾਈ। ਉਹ ਕਹਿ ਰਹੇ ਵੀ ਅਸੀਂ ਜਿਹੜੀ ਆ ਯੂਕਰੇਨ ਦੇ ਸਾਥ ਦੇਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਅਤੇ ਅਸੀਂ ਨੈਟੋ ਦੇ ਨਾਲ ਹਾਂ। ਇਹ ਸਭ ਨੂੰ ਦੇਖਦੇ ਹੋਏ ਹੁਣ ਜਿਹੜੇ ਰਸ਼ੀਆ ਦੇ ਜਿਹੜੇ ਮਿਨਿਸਟਰ ਵੱਲੋਂ ਬਿਆਨ ਦਿੱਤਾ ਗਿਆ, ਉਹ ਕਹਿ ਰਹੇ ਵੀ ਸਾਨੂੰ ਨਹੀਂ ਮਤਲਬ ਹੈਗਾ ਵੀ ਕੋਈ ਸਾਡੇ ਬਾਰੇ ਕੀ ਗੱਲ ਕਰ ਰਿਹਾ, ਅਸੀਂ ਉਹਦੇ ਨਾਲ ਖੜ੍ਹੇ ਹਾਂ ਜਿਹੜੀ ਸਾਡੀ ਸਪੋਰਟ ਕਰਦਾ ਆ। ਜੇਕਰ ਹੁਣ ਬਰਲੁਸਕੋਨੀ ਦੀ ਆਡੀਓ ਸਾਹਮਣੇ ਆਈ ਹੈ ਅਤੇ ਇਹਦੇ ਵਿੱਚ ਸਾਡੇ ਬਾਰੇ ਸਹੀ ਸ਼ਬਦ ਬੋਲ ਰਹੇ ਹਾਂ, ਪਰ ਅਸੀਂ ਇਹਦੇ ਉੱਤੇ ਵਿਸ਼ਵਾਸ ਨਹੀਂ ਕਰ ਸਕਦੇ, ਕਿਉਂਕਿ ਅਸੀਂ ਜਿਹੜੇ ਆ ਜਿਹੜੀ ਅਸੀਂ ਚੀਜ਼ ਦੇਖਦੇ ਹਾਂ ਉਹ ਅਸੀਂ ਇਹ ਦੇਖਦੇ ਹਾਂ ਵੀ ਜਿਹੜੀ ਓਫੀਸ਼ੀਅਲ ਗੌਰਮੈਂਟ ਆ ਉਸ ਦੀ ਪੁਜੀਸ਼ਨ ਕੀ ਆ ਸਾਡੀ ਕੰਟਰੀ ਦੇ ਖਿਲਾਫ਼ ਜਾਂ ਸਾਡੀ ਕੰਟਰੀ ਦੇ ਨਾਲ। ਅਤੇ ਇਟਲੀ ਨੇ ਜਿਹੜੀ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਆਪਣੇ ਇਹ ਦੱਸਿਆ ਵੀ ਅਸੀਂ ਜਿਹੜੀ ਨੈਟੋ ਦੇ ਨਾਲ ਹਾਂ ਅਤੇ ਅਸੀਂ ਰਸ਼ੀਆ ਦੇ ਖਿਲਾਫ਼ ਹਾਂ। ਇਸ ਨੂੰ ਦੇਖਦੇ ਹੋਏ ਰਸ਼ੀਆ ਦਾ ਕਹਿਣਾ ਹੈ ਵੀ ਰਸ਼ੀਆ ਦੇ ਖਿਲਾਫ਼ ਜਿਹੜੀ ਯੂਰੋਪੀਅਨ ਕੰਟਰੀਜ਼ ਅਤੇ ਜਿਹੜੀ US ਜੋ ਜੋ ਸਾਜ਼ਿਸ਼ਾਂ ਕਰ ਰਹੀਆਂ, ਇਹਦਾ ਜਿਹੜਾ ਐਂਡ ਆ ਉਹ ਕਾਫ਼ੀ ਮਾੜਾ ਹੋ ਸਕਦਾ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਵੀ ਇਸ ਵਕਤ ਜਿਹੜੇ ਨੈਟੋ ਜਿਹੜਾ ਗਰੁੱਪ ਆ ਇਹਦੇ ਵਿੱਚ ਜਿਹੜੇ USA ਆ ਇਹਦੀ ਹੀ ਚੱਲਦੀ ਹੈ, ਅਤੇ ਜੋ ਉਹ ਕਹਿੰਦਾ ਆ ਬਾਕੀ ਸਾਰੀ ਕੰਟਰੀਜ਼ ਨੂੰ ਫੋਲੋ ਕਰਦੀਆਂ। ਉਸ ਤੋਂ ਬਾਅਦ ਵੀਰੋ ਗੱਲ ਕਰਦੇ ਹਾਂ ਜੀ ਇੱਕ ਹੋਰ ਅਪਡੇਟ ਦੀ। ਜਿਹੜੀ ਸੈਂਟਰਲ ਯੂਰੋਪੀਅਨ ਬੈਂਕ ਆ ਬਾਂਕਾ ਸੈਂਟਰਲ ਯੂਰੋਪ ਆ, ਉਹਨਾਂ ਵੱਲੋਂ ਅੱਜ ਇੱਕ ਨਵੀਂ ਇਨਫੋਰਮੇਸ਼ਨ ਦਿੱਤੀ ਗਈ ਆ। ਇਹਨਾਂ ਵੱਲੋਂ ਜਿਹੜੇ ਆ ਜਿਹੜੇ ਟੈਕਸ ਜਿਹੜਾ ਆ ਉਹ ਵਧਾ ਦਿੱਤਾ ਗਿਆ, ਹੁਣ ਜਿਹੜਾ ਇੰਟਰਸਟ ਜਿਹੜਾ ਆ ਜੀ 0.75 ਪੁਆਇੰਟ ਜਿਹੜਾ ਆ ਵੱਧ ਗਿਆ ਆ, ਜਿਹਦੇ ਨਾਲ ਜਿਹੜਾ ਮੇਨ ਜਿਹੜਾ ਟੈਕਸ ਆ ਉਹ ਜਿਹੜਾ ਹੁਣ 2% ਜਿਹੜਾ ਹੋ ਚੁੱਕਾ ਆ, ਅਤੇ ਜਿਹੜਾ ਤਾਸੂ ਸੂਈ ਡਿਪੋਜ਼ਿਟ ਹੀ ਹੁੰਦਾ ਆ ਇਹ ਜਿਹੜਾ 1.5% ਹੋ ਗਿਆ ਆ, ਅਤੇ ਜਿਹੜਾ ਤਾਸੂ ਜਿਹੜਾ ਪ੍ਰਸਥਿਤੀ ਮਰਜ਼ੀ ਨਾਲ ਹੀ ਤਾਂ ਹੁੰਦਾ ਆ ਜੀ, ਇਹ 2.25% 'ਤੇ ਪਹੁੰਚ ਗਿਆ ਆ। ਇਹਦੇ ਨਾਲ ਜਿਹੜੇ ਕਿਸ਼ਤਾਂ 'ਤੇ ਜਿਹੜੇ ਜਿਹੜੇ ਪੈਸੇ ਜਿਹੜੇ ਆ ਜੀ ਜਿਹੜੇ ਟੈਕਸ ਆ ਜਿਹੜਾ ਲੱਗ ਰਿਹਾ ਆ, ਤਾਸੂ ਜਿਹੜਾ ਪੈ ਰਿਹਾ, ਤਾਸੂ ਦੀ ਇੰਟਰਸਟ ਉਹ ਜਿਹੜਾ ਵੱਧ ਗਿਆ ਆ, ਸਾਰਿਆਂ ਦਾ ਵੱਧ ਜਾਣਾ ਉਸ ਸਮੇਂ ਦੇ ਵਿੱਚ। ਜਿਹਨਾਂ ਲੋਕਾਂ ਨੇ ਕਿਸ਼ਤਾਂ ਕਰਾਈਆਂ ਹੋਈਆਂ ਆ ਜੀ, ਜਿਨ੍ਹਾਂ ਦਾ ਜਿਹੜਾ ਤਾਸੋ ਵਾਰੀ ਆ ਵੀ ਲਿਆ ਫਿਨਾਂਸ ਸਮੇਂ ਤੋਂ ਵਾਰੀ ਆ ਵੀ ਲਿਆ ਕੀਤੀ ਹੋਈ ਆ, ਉਹਨਾਂ ਵਾਸਤੇ ਜਿਹੜੀ ਪ੍ਰੋਬਲਮ ਜਿਹੜੀ ਕ੍ਰੀਏਟ ਹੁਣ ਹੋ ਜਾਣੀ ਆ, ਕਿਉਂਕਿ ਪਹਿਲਾਂ ਜਿਹੜੀਆਂ ਫੈਮਲੀਜ਼ ਜਿਹੜੀਆਂ ਆ ਜੀ ਉਹ ਜਿਹੜੀ ਬਿਜਲੀ ਦੇ ਬਿੱਲ ਵੱਧ ਗਏ ਆ, ਇਹਨਾਂ ਕਰਕੇ ਕਾਫੀ ਜ਼ਿਆਦਾ ਪਰੇਸ਼ਾਨ ਆ, ਅਤੇ ਹੁਣ ਇੱਕ ਹੋਰ ਜਿਹੜੀ ਸਾਹਮਣੇ ਜਿਹੜੀ ਪ੍ਰੋਬਲਮ ਆ ਗਈ ਆ। ਅਤੇ ਇਸ ਵਕਤ 2.4 ਮਿਲੀਅਨ ਜਿਹੜੇ ਇਟਾਲੀਅਨ ਬੰਦਾ ਐਸਾ ਆ ਜਿਨ੍ਹਾਂ ਨੇ ਆਪਣਾ ਜਿਹੜਾ ਲੋਨ ਲਿਆ ਹੋਇਆ ਆ, ਇਹਨਾਂ ਨੇ ਜਿਹੜਾ ਲੋਨ ਜਿਹੜਾ ਆ ਜੀ ਉਹ 700 ਫੀਸਦੋ 'ਤੇ ਨਹੀਂ ਲਿਆ ਹੈਗਾ, ਉਹ 700 ਵਾਰੀ ਆ ਬਿਲੀ 'ਤੇ ਲਿਆ ਹੋਇਆ ਆ, ਯਾਨੀ ਕਿ ਚੇਂਜ ਹੁੰਦਾ ਟੈਕਸ ਜਿਹਨਾਂ 'ਤੇ ਵਾਧਾ ਘੱਟਦਾ ਆ। ਯਾਨੀ ਕਿ ਜੇਕਰ ਆਪਾਂ ਪਰਸੈਂਟੇਜ ਦੀ ਗੱਲ ਕਰੀਏ ਤਾਂ ਜੇਕਰ ਕਿਸੇ ਬੰਦੇ ਨੇ 1,26,000 ਯੂਰੋ ਦੀ ਜਿਹੜੀ ਆ ਫਿਨਾਂਸ ਸੇਵਾ ਤੋਂ ਕਰਾਈ ਹੋਈ ਆ, ਜਿਹੜੀ ਫਿਨਾਂਸ ਸੇਵਾ ਤੋਂ ਉਹਦੀ ਵਾਰੀ ਆ ਵੀ ਲਿਆ, ਅਤੇ ਉਸ ਬੰਦੇ ਦੀ ਜੇਕਰ ਜਨਵਰੀ ਵਿੱਚ ਉਹਨੇ 456 ਯੂਰੋ ਦੀ ਆਪਣੀ ਕਿਸ਼ਤ ਤਾਰੀ ਆ, ਅਤੇ ਹੁਣ ਜਿਹੜੀ ਕਿਸ਼ਤ ਉਹਦੀ ਤਾਰਨੀ ਆ ਜੀ ਉਹਨੂੰ ਤਕਰੀਬਨ 604 ਯੂਰੋ ਦੀ ਇਹ ਕਿਸ਼ਤ ਪੈਣੀ, ਯਾਨੀ ਕਿ 32% ਜਿਹੜੀ ਆ ਵੱਧ ਗਈ ਆ ਪਹਿਲੀ ਕਿਸ਼ਤ ਨਾਲੋਂ। ਅਤੇ ਸਾਰਾ ਕੁਛ ਜਿਹੜਾ ਆ ਜੀ ਇਕੱਲੇ ਇਟਲੀ ਵਿੱਚ ਨਹੀਂ ਹੋ ਰਿਹਾ, ਪੂਰੇ ਯੂਰਪ 'ਤੇ ਅਸਰ ਪੈਣਾ, ਕਿਉਂਕਿ ਜਿਹੜੀ ਯੂਰਪ ਦੀ ਸੈਂਟਰਲ ਜਿਹੜੀ ਬੈਂਕ ਆ ਉਹਨਾਂ ਵੱਲੋਂ ਜਿਹੜੇ ਰੇਟ ਆ ਵਧਾਏ ਗਏ ਆ, ਜਿਹੜੇ ਇੰਟਰਸਟ ਜਿਹੜੇ ਆ ਵਧਾ ਦਿੱਤੇ ਆ। ਇਸ ਤੋਂ ਬਾਅਦ ਵੀਰ ਗੱਲ ਕਰਦੇ ਹਾਂ ਜੀ ਅਗਲੀ ਇੱਕ ਹੋਰ ਅਪਡੇਟ ਦੀ। ਅੱਜ ਜਿਹੜੀ ਪੁਰਾਣੀ ਗੌਰਮੈਂਟ ਸੀਗੀ ਜੀ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ, ਉਹਨਾਂ ਨੇ ਇੱਕ ਲਿਜ ਅਪਲਾਈ ਕਰਤਾ ਸੀਗਾ ਜਿਹਦੇ ਵਿੱਚ ਜਿਹੜਾ ਲੋਕਾਂ ਦੀ ਉਮਰ 50 ਸਾਲ ਤੋਂ ਉੱਤੇ ਸੀਗੀ, ਜਿਹੜੇ ਲੋਕਾਂ ਨੇ ਆਪਣੇ ਵੈਕਸੀਨੇਸ਼ਨ ਜਿਹੜਾ ਨਹੀਂ ਕਰਾਇਆ ਸੀਗਾ ਉਹਨਾਂ ਦੇ ਵਾਸਤੇ ਜਿਹੜੇ ਜੁਰਮਾਨੇ ਜਿਹੜੇ ਆ ਗਏ ਸੀਗੇ 100 ਯੂਰੋ ਦੇ। ਅਤੇ ਇਹ ਜਿਹੜੀ ਨਵੀਂ ਸਰਕਾਰ ਹੁਣ ਜਿਹੜੀ ਸੋਚ ਰਹੀ ਹੈ ਵੀ ਜਿਹਨਾਂ ਲੋਕਾਂ ਦੇ ਘਰ ਜੁਰਮਾਨੇ ਆ ਗਏ ਆ 15 ਜਨਵਰੀ 2022 ਤੋਂ ਪਹਿਲਾਂ ਜਿਹਨਾਂ ਨੂੰ ਇਹ ਜੁਰਮਾਨੇ ਆਏ ਆ, ਜਿਨ੍ਹਾਂ ਨੇ ਆਪਣੇ ਵੈਕਸੀਨੇਸ਼ਨ ਜਿਹੜਾ ਉਸ ਟਾਈਮ ਤੱਕ ਨਹੀਂ ਕਰਾਇਆ ਸੀਗਾ, ਜਿਹਦੇ ਵਿੱਚ ਕਿੰਨੇ ਲੋਕ ਐਸੇ ਸੀਗੇ ਜਿਨ੍ਹਾਂ ਨੇ ਹਲੇ 3ਜੀ ਡੋਜ਼ ਵੀ ਆਪਣੀ ਨਹੀਂ ਲਗਵਾਈ ਸੀ, ਜਿਨ੍ਹਾਂ ਦੀ ਉਮਰ 50 ਸਾਲ ਤੋਂ ਉੱਤੇ ਸੀਗੀ, ਉਹਨਾਂ ਲੋਕਾਂ ਨੂੰ ਜਿਹੜੇ ਜੁਰਮਾਨੇ ਜਿਹੜੇ ਕੀਤੇ ਗਏ ਸੀ 100 ਯੂਰੋ ਦੇ। ਅਤੇ ਹੁਣ ਜਿਹੜੀ ਨਵੀਂ ਸਰਕਾਰ ਇਹ ਸੋਚ ਰਹੀ ਹੈ ਵੀ ਜਿਹੜੇ
ਅਤੇ ਕਾਫੀ ਜਿਹੜਾ ਇਲਾਕਾ ਇਹਦਾ ਦੁਬਾਰਾ ਫਿਰ ਤੋਂ ਜਿਹੜਾ ਸੁੱਕਿਆ ਪਿਆ ਆ। ਇਹਦਾ ਜਿਹੜਾ ਜਿੰਨਾ ਇਹਦਾ ਨੋਰਮਲ ਲੈਵਲ ਹੋਣਾ ਚਾਹੀਦਾ ਉਸ ਤੋਂ 2.5 ਮੀਟਰ ਜਿਹੜੀ ਇਹ ਥੱਲੇ ਚੱਲ ਰਹੀ ਆ ਇਹਨਾਂ ਦੀ। ਇਸ ਤੋਂ ਬਾਅਦ ਵੀਰੋ ਗੱਲ ਕਰਦੇ ਹਾਂ ਜੀ, ਕਿਉਂਕਿ ਜਿੱਦਾਂ ਸਾਨੂੰ ਕਮੈਂਟ ਆਇਆ ਸੀ ਵਿੱਚ ਵੀਰ ਜੀ ਪੁੱਛ ਰਹੇ ਸੀਗੇ ਵੀ ਭਾਅ ਜੀ ਅਸੀਂ ਪੁੱਛਣਾ ਚਾਹੁੰਦੇ ਹਾਂ ਜੀ ਇਟਲੀ ਵਿੱਚ ਜਿਹੜੇ ਬੰਦੇ ਹੁਣ ਕੱਚੇ ਆ ਇਸ ਵਕਤ, ਇਹਨਾਂ ਵਾਸਤੇ ਨਵੀਂ ਇਮੀਗ੍ਰੇਸ਼ਨ ਜਿਹੜੀ ਕਦੋਂ ਖੁੱਲ੍ਹ ਸਕਦੀ ਹੈ, ਵੀ ਉਹਨੂੰ ਪੱਕੇ ਕੀਤਾ ਜਾਵੇ। ਵੀਰੋ ਜੇਕਰ ਗੱਲ ਕਰੀਏ ਜੀ ਇਹਨਾਂ ਵਾਸਤੇ ਤਾਂ ਪਹਿਲਾਂ ਸਰਕਾਰ ਨੇ ਸਾਨੂੰ ਤੁਰੇ ਖੋਲ੍ਹੀ ਸੀਗੀ 2020 ਦੇ ਵਿੱਚ, ਅਤੇ ਉਦੋਂ ਕਾਫੀ ਬੰਦਿਆਂ ਨੇ ਪੇਪਰ ਆਪਣੇ ਅਪਲਾਈ ਕੀਤੇ ਵੀ ਸੀਗੇ, ਪਰ ਜਿੰਨੀ ਸਰਕਾਰ ਨੂੰ ਉਮੀਦ ਸੀਗੀ ਉਹਨੂੰ ਲੋਕਾਂ ਨੇ ਪੇਪਰ ਅਪਲਾਈ ਆਪਣੇ ਕੀਤੇ ਨਹੀਂ। ਅਤੇ ਉਹਨਾਂ ਵਿੱਚੋਂ ਵੀ ਸਾਨੂੰ ਕਈ ਕਮੈਂਟ ਆਪਣੇ ਵੀਰ ਕਰਦੇ ਹੁੰਦੇ ਵੀ ਭਾਈ ਸਾਡੇ ਪੇਪਰ ਮਿਲ ਗਏ ਆ, ਸੋ ਕਾਫੀ ਲੇਟ ਪ੍ਰੋਸੈਸ ਚੱਲ ਰਿਹਾ ਉਹ ਵਾਲਾ ਵੀ। ਅਤੇ ਬਾਕੀ ਜੇਕਰ ਗੱਲ ਕਰੀਏ ਨਵੀਂ ਦੀ, ਅਤੇ ਨਵੀਂ ਬਾਰੇ ਹਾਲੇ ਇਹਦੇ ਬਾਰੇ ਕੋਈ ਵੀ ਜਿਹੜਾ ਸਰਕਾਰ ਦਾ ਫੈਸਲਾ ਨਹੀਂ ਆਇਆ ਹੈਗਾ, ਕੋਈ ਬਿਆਨ ਨਹੀਂ ਆਇਆ ਹੈਗਾ ਵੀ ਜਿਹੜੇ ਕੱਚੇ ਬੰਦੇ ਨੂੰ ਪੱਕੇ ਸਰਕਾਰ ਕੋਲ ਤਾਂ ਕਰੇਗੀ। ਅਤੇ ਬਾਕੀ ਇਸ ਤੋਂ ਇਲਾਵਾ ਹੁਣ ਸਰਕਾਰ ਜਿਹੜੀ ਨਵੀਂ ਬਣ ਗਈ ਹੈ ਜੀ, ਹੁਣ ਇਹ ਲਗਾਤਾਰ ਅਪਡੇਟ ਤੁਹਾਨੂੰ ਆਪਾਂ ਦੇ ਰਹੇ ਹਾਂ ਸਰਕਾਰ ਜੋ ਜੋ ਨਵੇਂ ਕੰਮ ਕਰ ਰਹੀ ਹੈ, ਅਤੇ ਹੁਣ ਕੁਝ ਟਾਈਮ ਚਾਹੀਦਾ ਸਰਕਾਰ ਨੂੰ, ਅਤੇ ਜਲਦੀ ਸਰਕਾਰ ਜਿਹੜੀ ਇਮੀਗ੍ਰੇਸ਼ਨ ਉੱਤੇ ਵੀ ਅਪਡੇਟ ਜਿਹੜੀ ਹੈ ਸਾਡੇ ਹਿਸਾਬ ਦੇ ਨਾਲ ਦੇਵੇਗੀ ਹੁਣ। ਬਾਕੀ ਅਸੀਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਜਿਹੜੀ ਲਗਾਤਾਰ ਚੈਨਲ 'ਤੇ ਦੇਈ ਜਾਵਾਂਗੇ, ਉਸ ਚੈਨਲ ਦੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰ ਲਓ, ਅਤੇ ਜਿਨ੍ਹਾਂ ਨੇ ਕਰਕੇ ਰੱਖਿਆ ਉਹਨਾਂ ਦਾ ਧੰਨਵਾਦ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰਦੇ ਕਰੋ ਆਪਣੇ ਹੋਰ ਵੀਰਾਂ ਤੱਕ। ਅੱਜ ਵਾਸਤੇ ਨੇ ਜੀ, ਮਿਲਦੇ ਹਾਂ ਕੱਲ੍ਹ ਦੀਆਂ ਅਪਡੇਟ ਦੇ ਨਾਲ ਨਵੀਆਂ ਖਬਰਾਂ ਦੇ ਵਿੱਚ। ਤਦ ਤੱਕ ਸਭ ਦਾ ਵੀਡੀਓ ਦੇਖਣ ਦੇ ਵਾਸਤੇ ਬਹੁਤ ਬਹੁਤ ਧੰਨਵਾਦ।